तकरीबन 90% काम है जिहड़े सूबा सरकार ने पूरे कर दिते है। ये दावा कैप्टन अमरिंदर सिंह ने किया। मैं के पी सिंह टू द पॉइंट तुहाडा सब का स्वागत करता। कैप्टन अमरिंदर सिंह ने होर भी दावे किए हैं। नशा समगलरों की गिनती दसी, उन्होंने किन्ने भेजे अंदर, तो पी पी ए की भी उन्होंने गल की। 122 पी पी एस है जिहड़े कि सारे रद्द नहीं किए जा सकते। उन्होंने कहा जे इस प्रक्रिया में पै जाएंगे तो कोर्टा के चक्कर ही लगते रहेंगे। इन्हें होर जलियांवाला बाग से भी उन्होंने कमेंट किया, इजलास से भी कमेंट किया। तो नवजोत सिंह सिद्धू ने असिधे तौर पर दस दिता, सीधे तौर पर नहीं दसया गया, असिधे तौर पर दस दिता गया। तो सवाल बहुत सारे है कि कैप्टन अमरिंदर सिंह ने जो रिपोर्ट कार्ड जनता के सामने रखिया, प्रेस के सामने रखिया, वो मौका सीगा पेंशन दे वादे का, तो वो वादा तो वादा कदों पूरा किया गया? सवाल ये भी उठने लाजमी है कि पर कैप्टन अमरिंदर सिंह वार बार ये गल कहते हैं कि साड़ी सरकार ने जिन्ने काम सोचे से उन्होंने बहुते असी मुका चुके हैं, तो जोड़े बाकी रेंदे काम है वो भी पूरे कर लिते जाएंगे। असी सवाल ये पूछा कि कैप्टन के दावे कितना दम। कैप्टन अमरिंदर सिंह के वड्डे दावे की है, पहला सुन ली, उस तो बाद डिबेट शुरू करांगे। वी हैड मेड 547 प्रोमिसेज इन अ मैनिफेस्टो, उसमें से 14 डिलीट कर दिए बिकॉज दे वर रिलेटेड टू वैट एंड जीएसटी केम इन द मीन टाइम। सो उसके बैलेंस रह गए 533, जिसमें 422 आर फुली इम्प्लीमेंटेड, दिस इज 89.9% एंड द रेस्ट आर अंडर इम्प्लीमेंटेशन। 52 have nearing implementation and 59 are work is going on them. 89% of CM we have done total so far. We have got 70 kilos of heroin today, and every day it's coming. We have today the 70 kilos is worth about 400 to 500 crores in the market. So ye aaya kahan se? Srinagar se. It's coming from all over. We are getting through Srinagar. I don't know how, because the security forces and such force there. Then we get him through drones, phir RIF from Garhwal, the us side Nepal se, phir RIF Kandla se. You know, 1700 kilograms was caught coming from Kandla. Kandla means over the sea and sea up to, by train here. तो ये बातें आ रही हैं, तो हम तो वहाँ जिसको पकड़ सकते हैं। I got 46,000 people in jail only for drugs. Do you know that? 46,000 हैं जेलों में, इतनी तो जगह नहीं हमारे पास ऑन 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 जस्ट ड्रग मैटर्स। देखो पहला एक गल, ए सेशन इज नॉट अ वन डे सेशन, दिस इज गोइंग टू बी इनिशियली हैव अ वन डे सेशन बिकॉज इट इज अ स्पेशल सेक्शन इन नौवे पातशाह, वो करोगे एंड पीपल विल मेक ए स्पीच इन ऑन दिस। उस तो बाद असी अजर्न होगा हाउस एंड देन इट्स नॉट बीइंग अजर्न साइन एड आई is being adjourned and after a week 10 days it will meet again for business. I only can tell you that from the I don't know what has been removed, lekin jo maine dekha hai us raat ko jab time main bhi us raat ko bola tha, to me it looked very nice. You know 100 years 102 years have passed, 102 years mein kahin tere aa jati hai kuch ho jata hai, so it looks very nice. Power agreements, power purchase agreements, do you know how many power purchase agreements there are? 122, and if I go and do away with all of them in one go, then I will be sitting in the Supreme Court forever. This is they, and where do I get power from? Punjab only has the capacity to buy power on us from the central pool for 7,000 megawatts. Meri requirement hai 14,000. My Bhakra dam is down by 25 feet since last year this time. तो वड्डा सवाल असं यह पूछा इस डिबेट के 2022 के दंगल लिए कैप्टन का रिपोर्ट कार्ड पंजाब को कितना मंजूर है। इस सवाल पर बहस होगी, पैनल जो साढ़े नाल है उन्होंने तारुफ कराने, उस तो बाद डिबेट शुरू करते हैं। प्रिंस कुलर कांग्रेस स्पोक्सपर्सन है, अहबाब सिंह अरेवाल आम आदमी पार्टी स्पोक्सपर्सन है, अमरजीत सिंह धारनी श्रोमणी अकाली दल का स्पोक्सपर्सन है, प्रोफेसर मनजीत सिंह पोलिटिकल एनालिस्ट है। सारे मेहमानों का बहुत स्वागत करते हैं। अहबाब गरेवाल जी, कैप्टन अमरिंदर सिंह ने दावा किया 99 से 90% काम पूरे हो गए हैं पंजाब के, तुम एवं रौला पाई जाने हो? सर रौले की गल इदा, मैं ना लुधियाने रहना, मैं कचहरियों तो घर आता सारे पास कैप्टन साहब के बोर्ड नजर आते हैं, उसे लिखा जी है स्कूल इनिया सड़क जी सड़क तो आया मसा ही टप्पी गई जी, सड़क तो फिरोजपुर भी मसा टप्पी गई, जोड़ा स्कूल इन्होंने जो मेरिटोरिया स्टूडेंट वाला स्कूल से उसे हाले मीह पिया भी तो सीवरेज लीक करके तो कितने कितने पानी होया पे। तो मेरे कुछ बजुर्ग वाकफ ने कहते पुछो 1500 रुपया पेंशन है, कहते हैं बढ़ापा देनी है, कहते बेटा मैं टकरा मार हट गया मैं 750 रुपया मिले। सो
दावे करने एडवर्टीजमेंट लाने की गल हो चुकी है, ग्राउंड से असलियत बिल्कुल हो रहा है क्योंकि ये लगता क्यों नहीं, लोगों चर्चा एक क्यों है कि चार साल सरकार ने किया ही कर दिया, तो मैं नहीं समझ आती कि किस पास दावे कर रहे हैं, मैं ये नहीं समझ आता कि किसी जाके ये ऐड कर रहे हैं, तो असलियत लोगों क्यों नहीं महसूस होंगे कि उन्होंने काम कर रहे हैं, सवाल तो है। ठीक ठीक अमर सिंह धारनी, कैप्टन अमरिंदर सिंह ने बहुत काम किए है, पंजाब सरकार ने बहुत काम किए, उन्होंने गुनाह भी दिए है, वो सीधा सीधा तुहानू जवाब है, तुसी सारे लोग जो सवाल खड़े कर दियो, सानू जवाब देने की लोड़ नहीं, उन्होंने मेरा ख्याल है जी वो 18-37 प्रोग्राम एक उत्थे तो लैके आए हैं दिल्ली तो, उस तो बाद जो है सिद्धू साहब ने 5-37 प्रोग्राम फिर तो अगे ओदे विचों कढ़ के जो है रस कढ़िया है, मैं कहना है कि असी नहीं कहते, इन्हों की हाई कमांड कहती है कि तुम किया कुछ नहीं, और जो कुछ किया है उसते सिर प्रचार और प्रसार करके मीडिया के राही बोर्ड नो आके होर अहिया गल करके कर रहे है, है। और दूजी गल कैप्टन साहब ने जवाब जो है सानू तो मेरा ख्याल अद्धा टाइम मिलता है उस तो बद दो गुणा जो है प्रगट सिंह और सिद्धू साहब दे जा रहे हैं भी इन्होंने कर कुछ नहीं। अच्छा प्रिंस खुल्लर साहब, ये तुसी विरोधियों ने जवाब दिता है जा मिस्टर सिद्धू ते मिस्टर प्रगट सिंह ने जवाब दिता है जा पंजाब नू दस्या कि असी की काम कीते है, प्रिंस खुल्लर गल है केपी जी सारे ही पंजाब च रहिंदे ने, साडे विरोधी पार्टियां भी सारे ही बंदे उन्हां नू जो प्रेस ने पुछया सीएम साहब ने उहदा जवाब दिता, असी देखो बल्कि हासो ही नहीं जी गल लगदी है, धारनी साहब और गरेवाल साहब गल करदे आ कि कुछ नहीं पूरा होया ग्राउंड पे है, 2017 तो बाद जिन्निया चोणां होईआं असीं जित्तीआं इह कित्थे रहे, इहनां दीआं जमानतां वी नहीं बचा पाए, सारा लोकां दे विच है कम्मां दी लिस्ट, लोकां दे विच असीं इलैक्शन च 22 च लैके जाणा वा, लोकां ने आपे जवाब दे देना, इहनां नूं इहनां दे कहिण नाल या करन नाल विरोधीआं दा काम हुंदा इह ते कदी खुश हो नहीं सकदे, इहनां दे कहिण नाल थोड़ा कि काम पूरे नहीं होए, चलो इहनां दी खुशी छड्डो, इहनां दी खुशी छड्डो, आपदी पार्टी नूं खुश कर लो, पंजाब तां बाद दी गल है, खुद सिद्धू साहब जाके दिल्ली रौला ना पा रहे होंगे, असली गल तो यह है सर कि एक लफाफा है, कुर्सी चाहिए हुण तुसी कहिंदे सिद्धू साहब मुद्दियां दी गल करदे आ सानूं इह पसंद है, कुर्सी लैण तों बाद हुण उहनां नूं वड्डी कुर्सी चाहीदी है, सच तो यह है कि ग्राउंड से नजर नहीं आता कि लोगों के काम हो रहे हैं, ग्राउंड से देख कुछ नहीं रहा, हाँ एज प्रेस कॉन्फ्रेंस बहुत जोरदार तरह में चल रही है पर ग्राउंड से रियलिटी हो रही है। प्रेस अमरजीत सिंह, ग्राउंड की रियलिटी हो रहा है, कैप्टन अमरिंदर सिंह गलत दस रहे हैं, देखो गल्लां किसी हद तक ठीक हैगियां आ, मैं इस करके कहना कि कैप्टन साहब ज्यादातर वो चलते आ ब्यूरोक्रेसी राही, ब्यूरोक्रेसी ने कागजा के ढिड भरने होंगे ओ जी आ स्कीम सगिया आ इनिया कागजा के पूरी हो जाए, जिमें ता बजट लै चढ़ा लमका लगा के बच्चे बारोड मनी ये मनी करके वह पूरा ढिड पूरा किया हों, जो असलीयत पैसे लभदे आ बजट तो बाद लभदे नहीं है खर्चन लिए, इस तरीके ये जड़िया के 90% हो गए, एक दिन खबर आ गई सी 93% हो गए, परसेंट का असली माने कोई नहीं, मैं निक्की गल कह के अपनी गल दसण की कोशिश करूंगा, अज दी अखबार विच आ के हुण मेले लगने आ जी, पहले तो मेले लगते सीगे जलेबियां खाण दे, आपां राजनीतिक लोगों के भाषण सुन जाते, मैं घुमाणी मेले जांदा रहा बाबा नामदेव दे, उत्थे फिर सिंघां दीआं वारां होर हुंदे सी, हुण लगदे आ जॉब मेले, जॉब वह वाकया मेला ही है, जिस तरह वह मेले होंगे ये भी मेला आ, 12 लाख लोग नौकरियां मांग रहे हैं तो 3.25 लाख प्लेसमेंटा होनी जीडिया होनिया, और 7,000-7,250 इन्हों को गवर्नमेंट जॉब है वह भी पता नहीं मिलनिया कि नहीं मिलनिया, टाइम थोड़ा, और खबर की जी सारंश आ के पी सिंह के टर्नओवर बड़ी हैवी आ, बच्चे जेडे जिन्होंने एक बारी जॉब मिल भी जाती टिकते नहीं, वो इन्नी
अनकंफर्टेबल होंगी है इनी अनसूटेबल होंगी छड के जाते घर आ जाते ज कित होर चले जाते हैं। ये जो जॉब मेलिया का जिस तरीके इन्होंने जॉब का 12 लाख 15 लाख बनाया होगा वो धरातल से सर्वे तो करा के देखने की उन्होंने किन्नी जॉब उत्थे है निका जहा सर्वे करा लेना 1000 बंद बाकी मुद्दे भी इसे तरीके पूरे है। एक निकी गल जो मैं इजाजत दो 1500 पेंशन एक बुढ़ापा पेंशन हैगी है तुसीं सोच के देखो ठीक है मैं कहना ना हूं ना 1500 बहुत चंगी गल है 750 ना दुगड़ी करती मेरा ख्याल हरियाणे च 2500 है जितों तक मेरा ख्याल है पर कि ये 1500 आपां किसे अपने ही बजुर्गों का मजाक नहीं उड़ाते हैं कोई तरीका होना चाहिए ये कोई तरीके नहीं है मंगा पूरियां मुद्दे पूरे हो गए पर की उन्होंने एक इज्जत वाला जीवन घर के 1500 रुपए ना महीने ना मिल जाता यह सोच वाली। चलो मैं एक छोटा ब्रेक लूँगा ब्रेक तो वापस आवेंगे करजे च डुबया होया पंजाब ते पंजाब कोले किहड़े स्रोत हैगे जिन्हां तों पंजाब दी आमदन वधाई जा सकती है पंजाब दे मालिए नूं दुरुस्त किया जा सकता है क्योंकि पंजाब उत्ते करजे की बहुत वड्डी पंड है उस दे नाल बेरोजगारी बहुत वड्डा मुद्दा है कि ड्रग वाला मुद्दा बहुत वड्डा है उस पर भी कैप्टन अमरिंदर सिंह ने जवाब दिता है बिजली बहुत महंगी है कि उस पर भी जवाब दिता है ते नाल ये जवाब देंदे हुए भी कह दिता है कि 122 PPS है सारे समझौते रद्द नहीं हो सकते। वापस आ रहे 2022 के दंगल लिए कैप्टन का रिपोर्ट कार्ड पंजाब नूं कितना मंजूर हैगा। प्रिंस कुलर साहब एडा वड्डा मुद्दा बेरोजगारी का उसका तुसी डिटेल दे सकते हो दस सकते हो कि क्योंकि तुसी यूथ डेवलपमेंट बोर्ड के नाल भी संबंध रखते हो कुलर साहब यूथ की बहुत वड्डी जिम्मेवारी है तुहाडे ते भी कुलर साहब तुसी ये दस सकते हो कि यूथ नूं कितना तुसी एडजस्ट किया यूथ का बेरोजगारी भत्ता वो किन्ने यूथ नूं तुसी पहुँचाया हुण तिकर क्योंकि वादा तुहाडा भी सीगा। ਗੱਲ ਇਹ ਹੈ KP ਜੀ ਜਿਹੜੀ ਰੋਜ਼ਗਾਰ ਮੇਲਿਆਂ ਦੀ ਗੱਲ ਹੈ ਉਹਦੇ ਤਹਿਤ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਿਹੜਾ ਪਤਾ ਪਹਿਲਾਂ ਜਿਹੜੇ ਰੈਵਨਿਊਸ ਜਨਰੇਟ ਜਿਵੇਂ ਪ੍ਰੋਫੈਸਰ ਸਾਹਿਬ ਨੇ ਹੁਣੇ ਗੱਲ ਕਹੀ ਕਿ 1500 ਹਰਿਆਣੇ 'ਚ 2500 ਹਰਿਆਣੇ ਦਾ ਪ੍ਰੋਫੈਸਰ ਸਾਹਿਬ ਬਜਟ 4 ਗੁਣਾ ਵਧਿਆ ਸਾਡੇ ਤੋਂ ਦੂਜੀ ਗੱਲ ਜਿਹੜਾ ਹੈਗਾ ਵਾ ਜੀ ਅਸੀਂ ਜਿਹੜੇ ਸਕਿੱਲ ਡਿਵੈਲਪਮੈਂਟ 'ਚ ਇਨਵੈਸਟਮੈਂਟ ਕੀਤੀ ਜਿਹੜਾ 2500 ਵਾਲਾ ਕੰਮ ਸੀਗਾ ਉਹਨਾਂ ਨੂੰ ਰੋਜ਼ਗਾਰ ਦੇ ਸਵੈ ਰੋਜ਼ਗਾਰ ਦੇ ਲਾਇਕ ਬਣਾਇਆ ਤਾਂ ਕਿ ਉਹ ਆਪਣਾ ਕੰਮ ਕਰਕੇ ਸਕਿੱਲ ਟ੍ਰੇਨਿੰਗ ਲੈ ਕੇ ਆਪਣਾ ਕੰਮ ਕਰਨ ਉਹ 'ਚ ਲੋਕਾਂ ਨੇ ਕੰਮ ਕੀਤਾ ਬੱਸਾਂ ਦੇ ਪਰਮਿਟ ਦਿੱਤੇ ਨੌਜਵਾਨਾਂ ਨੂੰ ਜਿਹੜਾ ਹੈਗਾ ਮੇਰਾ ਕੰਮ ਮੇਰਾ ਮਾਣ ਤਹਿਤ ਇੱਕ ਯੋਜਨਾ ਸ਼ੁਰੂ ਕੀਤੀ ਜਿਹੜੇ ਹੋਰ ਬੱਚੇ ਨੇ ਜਿਹੜਾ ਕੰਮ ਸਿੱਖਣਾ ਚਾਹੁੰਦੇ ਨੇ 12 ਮਹੀਨੇ ਦੀ ਉਹ ਟ੍ਰੇਨਿੰਗ ਉਹਦੇ ਨਾਲ 2500 ਰੁਪਏ ਮਹੀਨਾ ਉਹਨਾਂ ਨੂੰ ਮਿਲਿਆ ਕਰੇਗਾ। ਫਿਰ ਆਪਣਾ ਲੈਂਡਲੈਸ ਫਾਰਮਰ ਦੇ 520 ਕਰੋੜ ਕੀਤਾ SC BC ਕਾਰਪੋਰੇਸ਼ਨਾਂ ਦੇ ਕਰਜ਼ੇ ਮਾਫ ਕੀਤੇ ਲੋਕਾਂ ਦੇ ਐਸਟੀਆਂ ਵਾਸਤੇ ਜਿਹੜਾ ਹੈਗਾ 33% ਜਿਹੜੀ ਰਿਜ਼ਰਵੇਸ਼ਨ ਕੀਤੀ ਹੈ ਵੂਮੈਨ ਐਮਪਾਵਰਮੈਂਟ ਲਈ ਅਸੀਂ 50% ਕੋਟਾ ਦਿੱਤਾ ਸੋ ਅਰਬਨ ਡਿਵੈਲਪਮੈਂਟ ਦੀ ਲੈ ਲਓ ਰੂਰਲ ਡਿਵੈਲਪਮੈਂਟ ਦੀ ਲੈ ਲਓ ਹੈਲਥ ਇਨਫਰਾਸਟ੍ਰਕਚਰ ਦੀ ਲੈ ਲਓ ਗੱਲ ਲੈ ਲਓ ਕੋਵਿਡ ਦੇ ਦੌਰਾਨ ਜਿੰਨਾ ਪੰਜਾਬ ਨੇ ਸਾਂਭਿਆ ਬਾਕੀ ਸੂਬਿਆਂ ਨੂੰ ਇਹ ਸ਼ਲਾਘਾ ਕਰਨ ਵਾਲੇ ਕੰਮ ਨੇ ਇਹ ਜਾਣ ਕੇ ਵਿਰੋਧੀ ਜਿਹੜੇ ਆ ਇਹਨੂੰ ਇਧਰੋਂ ਉਧਰੋਂ ਡਿਵਰਟ ਕਰਦੇ ਆ ਜਿਹੜੀ ਬਿਜਲੀ ਦੀ ਗੱਲ ਹੈ ਉਹਦਾ ਵੀ CM ਸਾਹਿਬ ਨੇ ਅੱਜ PC ਕੀਤੀ ਹੈ ਉਹਦੇ 'ਚ ਜਵਾਬ ਦਿੱਤਾ ਵਾ ਹੁਣ KP ਜੀ ਜਿਹੜੇ ਕੰਮ ਨੇ ਰਿਸੋਰਸਿਸ ਬਣਾਉਣੇ ਜਦੋਂ ਆਪਾਂ ਆਏ ਉਦੋਂ ਖਜ਼ਾਨੇ ਦੀ ਕੀ ਹਾਲਤ ਸੀ ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ ਵਾ ਰਿਸੋਰਸਿਸ ਵਧਾਏ ਨੇ ਐਕਸਾਈਜ਼ ਦਾ ਰੈਵਨਿਊ ਵਧਾਇਆ ਮਾਈਨਿੰਗ ਬੇਰੋਜ਼ਗਾਰੀ ਪੱਤਾ ਕਿੰਨੇ ਨੌਜਵਾਨਾਂ ਤੱਕ ਪਹੁੰਚਿਆ ਮੈਂ KP ਜੀ ਤੁਹਾਨੂੰ ਇਹ ਗੱਲ ਕਹੀ ਆ ਕਿ ਉਹ ਜਿਹੜਾ ਪੱਤਾ ਅਸੀਂ ਨਹੀਂ ਪਹਿਲਾਂ ਦਿੱਤਾ ਅਸੀਂ ਉਹਦੇ ਚ ਸਕਿੱਲ ਡਿਵੈਲਪਮੈਂਟ ਤੋਂ ਡਿਵਰਟ ਕੀਤੇ ਸੀ ਫੰਡਸ ਉਹਦੇ ਚ ਅਸੀਂ ਨੌਜਵਾਨਾਂ ਨੂੰ ਰੋਜ਼ਗਾਰ ਦੇ ਮੌਕੇ ਪੈਦਾ ਕਰਾਏ ਨੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਹੈ ਉਹਦੇ ਤੇ ਖਰਚ ਕੀਤਾ ਗਿਆ ਹੁਣ ਜਿਹੜਾ ਹੈਗਾ ਮੇਰਾ ਕੰਮ ਮੇਰੇ ਮਾਲ ਦੇ ਨਾਲ ਦੇ ਸਕੀਮ ਦੇ ਤਹਿਤ ਟ੍ਰੇਨਿੰਗ ਦੇ ਨਾਲ ਪਲੱਸ 2500 ਰੁਪਏ ਅਸੀਂ ਨੌਜਵਾਨਾਂ ਨੂੰ ਦੇ ਰਹੇ ਹਾਂ ਪਰ ਮੰਥ। ਠੀਕ ਹੈ ਅਬਾਬ ਸਿੰਘ ਗਰੇਵਾਲ ਤੁਸੀਂ ਯੂਥ ਦਾ ਸਵਾਲ ਬਾਰ ਬਾਰ ਖੜਾ ਕਰਦੇ ਹੋ ਕਹਿੰਦੇ ਯੂਥ ਲਈ ਅਸੀਂ ਯੋਜਨਾ ਦੇ ਵਿੱਚ ਇਜਾਫਾ ਕੀਤਾ ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ 2500 ਰੁਪਏ ਪੱਤਾ ਦੇਣਾ ਸ਼ੁਰੂ ਕੀਤਾ ਹੋਇਆ ਅਬਾਬ ਗਰੇਵਾਲ ਕਹਿੰਦੇ ਦੇਰੀ ਹੋ ਗਈ ਹੈ ਖਜ਼ਾਨਾ ਖਾਲੀ ਸੀਗਾ ਖਜ਼ਾਨਾ ਉਸ ਤਰੀਕੇ ਨਾਲ ਸਟੇਬਲ ਨਹੀਂ ਹੈਗਾ ਸੀਗਾ ਪਰ ਕੋਸ਼ਿਸ਼ ਕਰ ਰਹੀ ਹੈ ਸਰਕਾਰ ਅਬਾਬ ਗਰੇਵਾਲ ਸਰ ਕੋਸ਼ਿਸ਼ ਕਰ ਰਹੀ ਹੈ ਚਲੋ ਕੋਸ਼ਿਸ਼ ਕਰ ਰਹੀ ਚੰਗੀ ਗੱਲ ਹੈ 42 ਬੱਚਿਆਂ ਨੂੰ ਅਨਇੰਪਲੋਇਮੈਂਟ ਬੈਨੀਫਿਟ ਮਿਲ ਗਿਆ ਪੰਜਾਬ ਤੇ ਜਿਹੜੀ ਯੂਥ ਦੀ ਗੱਲ ਹੈ ਸਾਡੇ ਗਵਾਂਢ ਚ ਬੱਚਾ ਬਾਹਰ ਗਿਆ ਉਹ RT-PCR ਟੈਸਟ ਕਰਾਉਣ ਗਏ ਸਰ ਲਾਈਨਾਂ ਦੇਖਣ ਵਾਲੀਆਂ ਸੀ ਜਿਹੜੇ ਬੱਚੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਹੈ 3.5 ਲੱਖ ਰੁਪਏ ਦੀ ਟਿਕਟ ਹੈ ਉਹ ਵੀ ਮਾਂ ਪਿਓ ਲੈ ਕੇ ਬੱਚਿਆਂ ਨੂੰ ਧੜਾਧੜ ਬਾਹਰ ਟਿਕਟ ਤੇ ਲੱਗੇ ਹੋਏ ਨੇ ਕਿ ਸਾਡੇ ਬੱਚੇ ਬਾਹਰ ਜਾ ਕੇ ਆਪਣਾ ਭਵਿੱਖ ਬਣਾ ਲੈਣ ਫਸਟ ਪਾਰਟੀ ਹੈ ਸਰ ਕਿ ਜਿਹੜਾ ਕੇਵਲ ਮਾਫੀਆ ਜਿਹਦੇ ਨਾਲ ਰੋਜ਼ਗਾਰ ਹੋ ਸਕਦਾ ਸੀ
इंडिया दे विच करोना करके जिहड़े हालात पैदा होए तुहाडी गल मान ली सर पंजाब ने जो इस दौरान मालिया इकट्ठा किया उनका भी कदे डाटा इकट्ठा कर लियो खुलर साहब तुम आर टी आई की 42 जने की बेरोजगारों वाली सूची सर उन्होंने भी नहीं तुम इंडोरस करते पे तुम उनकी भी गल नहीं करते पे खुलर साहब वो तो एडमिट करो ना 42 जने की वो तो सूची हाँ जी ओके पी जी आर टी आई की गल जो भी फिगर आई है मैं तुम्हें जवाब दिता कि असं नौजवानों लिए की किया ठीक है जी उस असं सारे जोड़े है स्किल डिवेलपमेंट कोर्सिज कराए हैं वो अपना काम कर रहे हैं ਤੁਹਾਨੂੰ ਸਕੀਮ ਦਾ ਨਾਂ ਦੱਸਿਆ ਉਹਦੇ ਤਹਿਤ 2500 ਰੁਪਏ ਨਾਲ 2500 ਰੁਪਏ ਪਰ ਮੰਥ ਦੇ ਰਹੇ ਹਾਂ ਡੀ ਬੀ ਬੀ ਸਾਰੇ ਹੈੱਡਕੁਆਟਰ ਤੇ ਜ਼ਿਲ੍ਹਿਆਂ ਹੈੱਡਕੁਆਟਰ ਤੇ ਬਿਊਰੋ ਬਣਾਏ ਗਏ ਆ ਉਹਨਾਂ 'ਚ ਐਨਰੋਲ ਨੇ ਜਦੋਂ ਮਰਜ਼ੀ ਤੁਸੀਂ ਉਹਨਾਂ ਦੀ ਵੈਬਸਾਈਟ ਤੋਂ ਚੱਕ ਸਕਦੇ ਹੋ ਵੇਰਵਾ अच्छा एक प्रेस मैं तुम्हें एक सवाल करना चाहना मिस्टर सिद्धू ने यूथ की गल की है हुण तिकर उस ड्रग के नाल यूथ की गल करते हैं बेरोजगारी की गल की है रुजगार की गल की है मिस्टर सिद्धू ने देखो इहो जिहियां गल्लां ते अजे नहीं होईयां अजे ते ओह इहो जिहे उन्होंने पंज मुद्दे रखे आ जिहड़े विरोधी धिर उन्होंने बड़े बुरे तरीके नाल घेर के इन्हां चोणां दौरान पुछणगे ते उन्होंने उहो ही मुद्दे उलटा के कैप्टन दे वेहड़े च रखते आ जिहदे च बरगाड़ी वाला भी है आ ओह ड्रग का भी जिहड़ा कि लिफाफा खोलना आ उहदे च ओह मुद्दा बनाउणा चाहुंदे आ जिहड़ा एस टी एफ की रिपोर्ट हैगी है पी पी ए दे बिजली दे जिहड़े क्योंकि आम आदमी पार्टी ने बिजली का मुख मुद्दा बनाया ओह उहदे राहीं जवाब तय करना चाहुंदे आ इस तरीके दे उन्होंने पंज मुद्दे अपनी वल्लों रखे आ ते उहदे च जिहड़े बाकी दे कॉमन गल्लां हैगियां जिहड़ियां हुण आपां ट्रांसपोर्ट माफिया रेता बजरी माफिया इहदा उन्होंने काम नहीं उन्होंने दिता हो सकदा ओह सोचदे होणगे असीं सत्ता च आउण तों बाद दुबारा ਇਨਾ ਮੁੱਦਿਆਂ ਦੇ ਉੱਤੇ ਗੌਰ ਫਰਮਾਵਾਂਗੇ ਠੀਕ ਹੈ ਤਾਰਨੀ ਸਾਹਿਬ ਇੱਕ ਮੈਂ ਪ੍ਰੋਫੈਸਰ ਸਾਹਿਬ ਦਾ ਇੱਕ ਮਿੰਟ ਇੱਕ ਸੈਕਿੰਡ ਕੇਪੀ ਜੀ ਟਰਾਂਸਪੋਰਟ ਮਾਫੀਆ ਦੀ ਜਿਹੜੀ ਗੱਲ ਹੈ ਨਾ ਜੀ ਉਹਦੇ ਤੇ ਕੋਰਟ 'ਚ ਕੇਸ ਸੀ ਉਹਦੇ ਤੇ ਪਾਲਿਸੀ ਬਣ ਗਈ ਹੈ ਤੁਹਾਡੇ ਮੈਂ ਚੈਨਲ ਤੇ ਦੱਸ ਰਿਹਾ ਥੋੜੇ ਦਿਨਾਂ 'ਚ ਇੰਪਲੀਮੈਂਟ ਹੋ ਜੂਗੀ ਜੀ ਟਰਾਂਸਪੋਰਟ ਮਾਫੀਆ ਸਾਰੇ ਕੰਮ ਅਸੀਂ ਕਰ ਰਹੇ ਹਾਂ ਪ੍ਰੋਫੈਸਰ ਸਾਹਿਬ ਠੀਕ ਹੈ ਇੱਕ ਮਿੰਟ ਗਰੇਵਾਲ ਸਾਹਿਬ ਆ ਰਿਹਾ ਗਰੇਵਾਲ ਸਾਹਿਬ ਇੱਕ ਮਿੰਟ ਆ ਰਿਹਾ ਮਿਸਟਰ ਧਾਰਨੀ ਇਹ ਸਰਕਾਰ ਨਾਕਾਮਯਾਬ ਕਹਿ ਰਹੇ ਹੋ ਤੁਸੀਂ ਇਹ ਸਰਕਾਰ ਕੰਮ ਨਹੀਂ ਕਰ ਰਹੀ ਤੁਸੀਂ ਇਹ ਸਾਰੇ ਕਹਿ ਰਹੇ ਹੋ ਤੁਸੀਂ ਕੋਈ ਪਲਾਨ ਦੱਸ ਦਿਓ ਸਰ ਜਿੰਨਾ ਸਾਡੇ ਕੋਲ ਮਾਲੀਆ ਹੈਗਾ ਉਸ ਮਾਲੀਏ ਦੇ ਤਹਿਤ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਕਿਵੇਂ ਦਿੱਤਾ ਜਾ ਸਕਦਾ ਅਕਾਲੀ ਦਲ ਕੋਲ ਕੋਈ ਪਲਾਨ ਹੈਗਾ ਜਾਂ ਸਿਰਫ ਆਪਾਂ ਵਿਰੋਧ ਹੀ ਕਰਨਾ ਦੇਖੋ ਇਹ ਰੁਜ਼ਗਾਰ ਦੇ ਮੌਕੇ ਹਮੇਸ਼ਾ ਕੇਪੀ ਜੀ ਪੈਦਾ ਕਰਨੇ ਪੈਂਦੇ ਹੈਗੇ ਆ ਔਰ ਇਹ ਜਿਹੜਾ ਹੈਗਾ ਇਸ ਵਾਸਤੇ ਚਾਹੇ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਕਹੋ ਚਾਹੇ ਤੁਸੀਂ ਆਈ ਟੀ ਦੇ ਵਿੱਚ ਕਹੋ ਚਾਹੇ ਤੁਸੀਂ ਹੋਰ ਪਾਸੇ ਕਰੋ ਦੇਖੋ ਇਹਨਾਂ ਨੇ ਇਹ ਗੱਲ ਸਭ ਤੋਂ ਪ੍ਰਥਮ ਇਹਨਾਂ ਦੀ ਸੀ ਕਿ ਅਸੀਂ ਜਿਹੜਾ ਹੈਗਾ ਘਰ ਘਰ ਨੌਕਰੀ ਦਵਾਂਗੇ ਇਹਨਾਂ ਨੇ ਘਰ ਘਰ ਨੌਕਰੀ ਵਾਲੀ ਜਿਹੜੀ ਹੈਗੀ ਹੈ ਦੇਖੋ ਦੋ ਤਿੰਨ ਟੈਂਸ ਹੁੰਦੇ ਆ ਪ੍ਰੈਜੈਂਟ ਪਾਸਟ ਤੇ ਫਿਊਚਰ ਇਹ ਜਦੋਂ ਗੱਲ ਕਰਦੇ ਆ ਫਿਊਚਰ ਚ ਕਰਦੇ ਆ ਅਸੀਂ ਕਰਾਂਗੇ ਔਰ ਇਹ ਕਰਦੇ ਕਰਦੇ ਮੈਂ ਤੁਸੀਂ ਦੇਖੋ ਮੈਂ ਆਪਣੇ ਇੱਕ ਕੁਐਸਚਨ ਮੈਂ ਵੀ ਪੁੱਛਦਾ ਖੋਲਰ ਸਾਹਿਬ ਨੂੰ ਕਿ ਖੋਲਰ ਸਾਹਿਬ ਤੁਸੀਂ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਹੋ
ਮੈਨੂੰ ਕਾਈਂਡਲੀ ਇਹ ਦੱਸ ਦਿਓ ਕਿ ਤੁਹਾਨੂੰ 5 ਸਾਲ ਦੇ ਵਿੱਚ ਪਿਛਲੇ 4.5 ਸਾਲ ਦੇ ਵਿੱਚ ਕਿੰਨੇ ਪੈਸੇ ਆਏ ਹੈਗੇ ਆ ਔਰ ਕਿੰਨੇ ਸਰਕਾਰ ਨੇ ਤੁਹਾਡੇ ਕੋਲ ਭੇਜ ਕੇ ਵਾਪਸ ਲੈ ਲਏ ਹੈਗੇ ਆ ਇਹ ਵੀ ਲੋਕਾਂ ਨੂੰ ਦੱਸੋ ਤਾਂ ਕਿ ਪਤਾ ਲੱਗ ਜਾਵੇ ਤਾਂ ਉਹ ਤੋਂ ਹੀ ਕਲੀਅਰ ਹੋਊਗਾ ਕਿ ਤੁਸੀਂ ਕੋਈ ਖਰਚਿਆ ਜਾਂ ਨਹੀਂ ਖਰਚਿਆ ਦੇਖੋ ਤੁਸੀਂ ਇਹਨਾਂ ਗੱਲਾਂ ਤੋਂ ਭੱਜ ਨਹੀਂ ਸਕਦੇ ਹੁਣ ਤੱਕ ਤੁਸੀਂ ਇਹ ਕਹਿੰਦੇ ਸੀ ਅਸੀਂ PPA ਰੱਦ ਕਰਾਂਗੇ ਅੱਜ ਉਹਨਾਂ ਨੇ ਕਲੀਅਰ ਕਰਤਾ ਕਿ ਅਸੀਂ PPA ਰੱਦ ਨਹੀਂ ਕਰਾਂਗੇ ਉਹਨਾਂ ਨੇ ਕਿਹਾ ਕਿ 14,000 ਮੈਗਾਵਾਟ ਸਾਨੂੰ ਬਿਜਲੀ ਚਾਹੀਦੀ ਹੈਗੀ ਅਸੀਂ ਖਰੀਦ ਧਾਰੀ ਸਾਹਿਬ PPA ਰੱਦ ਨਹੀਂ ਕਰਾਂਗੇ ਤੁਸੀਂ ਬੜੇ ਖੁਸ਼ ਹੋ ਗਏ ਇਸ ਗੱਲ ਤੇ ਤੁਹਾਨੂੰ ਮੈਂ ਸਵਾਲ ਕਰ ਰਿਹਾ ਤੁਸੀਂ ਕੋਈ ਪਲਾਨ ਦੱਸ ਦਿਓ ਜਿਹਨਾਂ ਯੂਥ ਨੂੰ ਰੁਜ਼ਗਾਰ ਮਿਲ ਜੂਗਾ ਸਰ ਯੂਥ ਤੁਹਾਨੂੰ ਵੋਟਾਂ ਪਾ ਦੂਗਾ ਸਾਰੀਆਂ ਬਿਲਕੁਲ ਅਸੀਂ ਦੱਸਾਂਗੇ ਅਸੀਂ ਦੱਸਾਂਗੇ ਠੀਕ ਅਸੀਂ ਬਿਲਕੁਲ ਜਿਹੜੀ ਗੱਲ ਕਰਾਂਗੇ ਉਹ ਕਰਕੇ ਫੇਰ ਆਵਾਂਗੇ ਲੋਕਾਂ ਦੇ ਚਲੋ ਖੁੱਲਰ ਸਾਹਿਬ ਤੁਹਾਨੂੰ ਇੱਕ ਸਵਾਲ ਕੀਤਾ ਸੀ ਮਿਸਟਰ ਧਾਰ ਨੇ ਜਵਾਬ ਦੇਣਾ ਚਾਹੁੰਦੇ ਹੋ ਕਿੰਨਾ ਬਜਟ ਆਇਆ ਸੀਗਾ ਤੁਹਾਡੇ ਬੋਰਡ ਕੋਲੇ ਗੱਲ ਇਹ ਆ KP ਜੀ ਸਾਡੇ ਬੋਰਡ ਕੋਲ ਮੈਂ ਜਦੋਂ ਦਾ ਟੇਕ ਓਵਰ ਕੀਤਾ ਐਜ਼ ਅ ਸੀਨੀਅਰ ਵਾਈਸ ਚੇਅਰਮੈਨ 25 ਕਰੋੜ ਦਾ ਬਜਟ ਆਇਆ ਸਾਡੇ ਕੋਲ ਉਹਦੇ ਚ ਅਸੀਂ ਜਿਹੜਾ ਹੈਗਾ ਯੂਥ ਲਈ ਜਿਹੜੀਆਂ ਹੈਗੀਆਂ ਨੇ ਜਿਮਸ ਦੇ ਇਕਵਿਪਮੈਂਟ ਖੇਡਾਂ ਦਾ ਸਮਾਨ ਔਰ ਜਿਹੜੇ ਸਮਾਰਟਫੋਨ ਜੋ ਅਸੀਂ ਕਰ ਸਕਦੇ ਸੀ ਸਰਕਾਰ ਨਾਲ ਉਹ ਥਰੂ ਬੋਰਡ ਅਸੀਂ ਕੀਤਾ ਉਹ ਤੋਂ ਬਾਅਦ ਅੱਜ ਇਹ ਧਾਰਨੀ ਸਾਹਿਬ ਰੌਲਾ ਪਾ ਰਿਹਾ ਖਿਡਾਰੀਆਂ ਲਈ ਸਪੋਰਟਸ ਵਾਲਿਆਂ ਨੂੰ ਅਸੀਂ ਜਿੰਨਾ 32-32 ਕਰੋੜ ਦਾ ਕੈਸ਼ ਰਿਵਾਰਡ ਦਿੱਤਾ ਦੱਸਣ ਇਹ ਵੀ ਆਪਣੇ ਦੱਸਣ ਨਾ ਮੈਂ ਤਾਂ ਕਿਹਾ 10 ਸਾਲ ਦਾ ਤੇ 4.5 ਸਾਲ ਦਾ ਕੰਪੇਅਰ ਕਰ ਲਓ ਇਹਨਾਂ ਦਾ ਵਾਪਸ ਕਿੰਨਾ ਮੁੜਿਆ ਕੋਈ ਵਾਪਸ ਨਹੀਂ ਮੁੜਿਆ ਕੋਈ ਵਾਪਸ ਨਹੀਂ ਮੁੜਿਆ ਠੀਕ ਹੈ ਮੈਂ ਛੋਟਾ ਬ੍ਰੇਕ ਲੈਣਾ ਬ੍ਰੇਕ ਤੋਂ ਵਾਪਸ ਆਉਣਾ ਪ੍ਰੈਸ ਤੁਹਾਡੇ ਕੋਲੇ ਬਾਬ ਗਰੇਵਾਲ ਤੁਹਾਡੇ ਕੋਲੇ ਵੀ ਕਿਉਂਕਿ ਜਦੋਂ ਨੌਜਵਾਨਾਂ ਦੀ ਗੱਲ ਹੁੰਦੀ ਹੈ ਤੇ ਉਸ ਮੁੱਦੇ ਦੇ ਉੱਤੇ ਜਿਹੜੇ ਡਾਟੇ ਹੈਗੇ ਆ ਉਹ ਸਾਡੇ ਕੋਲ ਕਿੰਨੇ ਹੈਗੇ ਕਿਉਂਕਿ ਬੇਰੁਜ਼ਗਾਰੀ ਲਗਾਤਾਰ ਵੱਧਦੀ ਪਈ ਹੈ ਜੇ ਪੂਰੇ ਦੇਸ਼ ਦੀ ਗੱਲ ਕਰੀਏ ਪੂਰੀ ਦੁਨੀਆ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਉਸ ਵਿੱਚੋਂ ਮਨਫੀ ਨਹੀਂ ਕੀਤਾ ਜਾ ਸਕਦਾ ਪੰਜਾਬ ਵਿੱਚ ਵੀ ਬੇਰੁਜ਼ਗਾਰੀ ਦਰ ਲਗਾਤਾਰ ਵੱਧਦੀ ਪਈ ਹੈ ਜੇ ਮੈਂ ਡਾਟਸ ਦੀ ਗੱਲ ਕਰਾਂ ਤਾਂ ਸਰਕਾਰ ਇਹਨਾਂ ਡਾਟਸ ਦੇ ਉੱਤੇ ਬਹੁਤ ਜ਼ਿਆਦਾ ਦਿੱਕਤ ਮਹਿਸੂਸ ਕਰਦੀ ਹੈ ਕਿਉਂਕਿ ਸਰਕਾਰ ਉਹ ਰੁਜ਼ਗਾਰ ਦੇ ਮੌਕੇ ਪੈਦਾ ਨਹੀਂ ਕਰ ਸਕੀ ਜੋ ਘਰ ਘਰ ਰੁਜ਼ਗਾਰ ਦੀ ਗੱਲ ਹੁੰਦੀ ਹੈ ਤਾਂ ਸਰਕਾਰ 'ਤੇ ਬੜੇ ਸਵਾਲ ਉੱਠਦੇ ਆ ਇਸ ਕਰਕੇ ਸਰਕਾਰ ਵੀ ਫਸੀ ਹੋਈ ਹੈ ਅਤੇ ਵਿਰੋਧੀਆਂ ਕੋਲ ਕਿਹੜੇ ਪਲਾਨ ਹੈਗੇ ਆ ਸਵਾਲ ਉਹਨਾਂ 'ਤੇ ਵੀ ਉੱਠਣੇ ਲਾਜ਼ਮੀ ਹੈ ਕਿਉਂਕਿ ਉਹ ਵੀ ਤੁਹਾਨੂੰ ਵੋਟਾਂ ਵੇਲੇ ਕਹਿਣਗੇ ਅਸੀਂ 25 ਲੱਖ ਨੌਕਰੀਆਂ ਦੇ ਦੇਵਾਂਗੇ 25 ਲੱਖ ਰੁਜ਼ਗਾਰ ਦੇ ਮੌਕੇ ਪੈਦਾ ਕਰ ਦੇਵਾਂਗੇ ਕਿੱਥੋਂ ਪੈਦਾ ਕਰਨਗੇ ਸਵਾਲ ਤਾਂ ਇਹੀ ਹੈ ਵਾਪਸ ਆ ਰਿਹਾ 2022 ਦੀ ਦੰਗਲ ਲਈ ਕੈਪਟਨ ਦਾ ਰਿਪੋਰਟ ਕਾਰਡ ਪੰਜਾਬ ਨੂੰ ਕਿੰਨਾ ਮਨਜ਼ੂਰ ਹੈ ਹਾਂਜੀ ਬਾਬ ਜੀ ਬੋਲੋ ਔਰ ਮੈਂ ਆ ਰਿਹਾ ਪ੍ਰੈਸ ਮਨਜੀਤ ਸਿੰਘ ਤੁਹਾਡੇ ਕੋਲ ਆ ਰਿਹਾ ਸਵਾਲ ਦੇਖੋ ਜਿੱਥੇ ਸੀ ਟਰਾਂਸਪੋਰਟ ਮਾਫੀਆ ਦੀ ਗੱਲ ਆ ਹਾਈਕੋਰਟ ਦਾ ਆਰਡਰ ਆਇਆ ਜੀ 4 ਸਾਲ ਹੋ ਗਏ ਨਵੀਂ ਪਾਲਿਸੀ ਇੰਪਲੀਮੈਂਟ ਨਹੀਂ ਕੀਤੀ ਗਈ 4.5 ਸਾਲ ਸਹੀ ਗੱਲ ਸਰ ਸਾਡੇ ਗਰੇਵਾਲ ਸਾਹਿਬ ਉਹਦੇ ਚ ਦੁਬਾਰੇ ਦੇ ਉੱਤੇ ਕੇਸ ਹੋਇਆ ਸੀਗਾ ਇੱਕ ਮਿੰਟ ਬੁੱਲੋ ਸਾਹਿਬ ਇੱਕ ਮਿੰਟ ਤੁਹਾਨੂੰ ਮੈਂ ਆਰਡਰ ਭੇਜ ਦੂੰਗਾ ਤੁਸੀਂ ਹੁਣ ਤੇਰਾ ਸੁਣ ਲਓ ਜਿਹੜਾ ਤੁਸੀਂ ਪਲਾਨ ਪੁੱਛਿਆ ਸੀ ਧਰਨੀ ਦਾ ਜਵਾਬ ਨਹੀਂ ਦੇਣਗੇ ਮੈਂ ਤੁਹਾਨੂੰ ਜਵਾਬ ਦਿੰਦਾ ਪਹਿਲੀ ਗੱਲ PPA ਦਾ ਪ੍ਰੋਪਰ ਜਿਹੜਾ ਅਕਾਲੀ ਦਲ ਦੇ ਕੇ ਗਿਆ ਉਹ PPA ਰੱਦ ਹੋਣਗੇ ਜਦੋਂ ਪੰਜਾਬ ਦੇ ਆਪਣੇ ਜਿਹੜੇ ਸਰਕਾਰੀ ਪਾਰਟੀ ਉਹਨਾਂ ਬੰਦ ਕਰ ਦਿੱਤੇ ਗਏ ਆ ਸਹੀ ਪਲਾਨ ਰੋਜ਼ਗਾਰ ਦੀ ਸਰ ਅਸੀਂ ਇੱਕ ਇੰਟੈਗ੍ਰੇਟਿਡ ਪਲਾਨ ਲਿਆਵਾਂਗੇ ਜਿਹਦੇ ਵਿੱਚ ਪੰਜਾਬ ਕੀਤਾ ਜਾਊਗਾ ਉਦਮ ਚ ਜੇ ਰਾਜਸਥਾਨ ਤੇ ਹਿਮਾਚਲ ਲੋਕ ਜਾ ਸਕਦੇ ਸਾਡੇ ਕੋਲ ਇੰਨੀ ਸੋਹਣੀ ਵਿਰਾਸਤ ਪਈ ਹੈ ਇੰਨੀ ਸੋਹਣੀ ਧਰੋਹਰ ਪਈ ਹੈ ਅਸੀਂ ਉਹਨੂੰ ਡਿਵੈਲਪ ਕਰਾਂਗੇ ਰਹੀ ਗੱਲ ਕੇਬਲ ਮਾਫੀਆ ਜੇ ਤੁਸੀਂ ਤੋੜ ਦਿਓ ਜਿਹੜਾ ਕਿ ਸੋਲਾ ਕਰੋੜ ਤੇ 1.5 ਕਰੋੜ ਇੱਕ ਗਰੁੱਪ ਲਈ ਬੈਠਾ ਹੈ ਉਹਨੂੰ ਤੋੜ ਕੇ ਜੇ ਡਿਸਟ੍ਰੀਬਿਊਟ ਕੀਤਾ ਜਾਵੇ ਉਹਦੇ ਨਾਲ ਬਹੁਤ ਰੋਜ਼ਗਾਰ ਪੈਦਾ ਹੋ ਸਕਦਾ ਹੈ ਉਸ ਤੋਂ ਬਾਅਦ ਹਾਰਟੀਕਲਚਰ ਤੇ ਸੀਡ ਜਿਹੜਾ ਗਰੋਥ ਹੈ ਉਹਦੇ ਚ ਬਹੁਤ ਜ਼ਿਆਦਾ ਗਰੋਥ ਬਹੁਤ ਜ਼ਿਆਦਾ ਸਕੋਪ ਹੈ ਜਿਹੜਾ ਕਿ 1-2 ਕਿੱਲੇ ਵਾਲਾ ਕਿਸਾਨ ਵੀ ਕਰ ਸਕਦਾ ਹੈ 2 ਕਿੱਲੇ ਕਿਸਾਨ ਵਾਲਾ ਬੱਚਾ ਵੀ ਕਰ ਸਕਦਾ ਨੰਬਰ 3 ਜਿਹੜੇ ਲੈਂਡਲੈਸ ਬੱਚੇ ਨੇ ਜਿਹੜੇ ਅਨਲੈਂਡਲੈਸ ਅਨਇੰਪਲੋਇਡ ਬੱਚੇ ਨੇ ਉਹਨਾਂ ਦੀ ਸਕਿੱਲ ਡਿਵੈਲਪਮੈਂਟ ਡਿਮਾਂਡ ਕੀ ਹੋਣੀ ਸਰ ਉਹਨਾਂ ਦੀ ਸਕਿੱਲ ਡਿਵੈਲਪ ਹੋਣੀ ਹੈ ਜਦੋਂ ਉਹਨਾਂ ਨੂੰ ਸਕੂਲ ਚੋਂ ਬਿਨਰ ਹੁਨਰ ਸਿਖਾਇਆ ਜਾਊਗਾ ਜਿਸ ਤਰ੍ਹਾਂ ਕਿ ਸਾਡਾ ਮਾਡਲ ਸਕੋਲਰਸ਼ਿਪ ਮਤਲਬ ਸਿੰਗ ਹੈ ਉਹ ਕੀ ਹੁੰਦਾ ਕਿ ਇੰਡਸਟਰੀ ਨਾਲ ਗੱਲ ਕੀਤੀ ਜਾਂਦੀ ਹੈ ਕਿ ਬੱਚਿਆਂ ਨੂੰ ਉਹਨਾਂ ਦੀ ਪ੍ਰਤਿਭਾ ਦੇ ਅਨੁਸਾਰ ਹਰ ਬੱਚਾ 30 ਲੱਖ ਦਾ ਕੇਪੀ ਜੀ ਇਹਨਾਂ ਪਰ ਅਨੁਸਾਰ ਚਲੋ ਪਹਿਲਾਂ ਜੇ ਇੰਡਾ ਹੀ ਵਜੇਗਾ ਦਿੱਲੀ ਨੇ ਲਾਗੂ ਕਰ ਲਿਆ ਠੀਕ ਮਾਡਲ ਫੇਲ ਹੋ ਗਿਆ ਸਕੂਲ ਮਾਡਲ ਹੋ ਰਿਹਾ ਹੈ ਖੁੱਲਰ ਸਾਹਿਬ ਨੇ ਇਹ ਗੱਲ ਕਹੀ ਕਿ ਅਸੀਂ ਬਹੁਤ ਵਧੀਆ ਕੋਵਿਡ ਦੀ ਸਿਚੁਏਸ਼ਨ ਨੂੰ ਹੈਂਡਲ ਕੀਤਾ ਮੈਂ ਕਿਹਾ ਇਹ ਫੈਕਚੁਅਲੀ ਕਰੈਕਟ ਨਹੀਂ ਹੈਗਾ ਪੰਜਾਬ ਦਾ ਡੈਥ ਰੇਟ ਕਾਫੀ ਹਾਈ ਸੀਗਾ ਔਰ ਜੋ ਮਜ਼ਦੂਰਾਂ ਦੇ ਕਾਫਲੇ ਨੰਗੇ ਪੈਰੀ ਇੱਥੋਂ ਜਾਂਦੇ ਦੇਖੇ
जो दुर्दशा सी वो तो देश विदेश दे विच दूर तक लोगों ने वेख्या कि पंजाब तो लेबर की की हालत गई, भुखी मरती गई। आप ना डैथ रेट से ना हैल्थ फॉर सर्विसिज से ना असी जिहड़े वेंटीलेटर सी उन्हां दे अकाउंट ते ना डॉक्टरां दे अकाउंट ते किसे तरीके नाल असी चंगा हैंडल नहीं कीता। दूजी गल इन्हां ने गल करदिआं कहा कि देखो जी हरियाणे दा चार गुणा बजट है इस करके वो जिहड़ी बुढ़ापा पेंशन है वो ज़्यादा दे सानू सानू सप सुंघिआ होइआ। पंजाब दे विच किहड़ी चीज़ की कमी आ? जमीन माड़ी आ कि पानी घट आ कि लोग निकम्मे आ कि साढ़े को पापूलेशन घट आ कि साडा एरिया घट आ कि साडा एरिया पथरीला हैगा? इत्थे किहड़ी माड़ी चीज आ भी तुसीं ਤੁਸੀਂ ਉਹ ਚਾਰ ਗੁਣਾ ਅੱਗੇ ਨਿਕਲ ਗਏ ਤੇ ਅਸੀਂ ਚਾਰ ਗੁਣਾ ਉਹ ਵੀ ਲੈਂਡ ਲੋਕ ਪ੍ਰੈਸਰ ਮਨਜੀਤ ਸਿੰਘ ਪ੍ਰੈਸਰ ਇੱਕ ਮਿੰਟ ਕੋਣੇ ਖੁੱਲਰ ਸਾਹਿਬ ਇੱਕ ਮਿੰਟ ਪਲੀਜ਼ ਤੇ ਫਰੀਦ ਆਪਣਾ ਨਾਲ ਦੇ ਜਿਹੜੇ ਸਰਾਊਂਡਿੰਗ ਏਰੀਆ ਚ ਵੱਡੀ ਵੱਡੀ ਇੰਡਸਟਰੀ ਲਾ ਲਈ ਹੈ ਆਪਾਂ ਕੋਲ ਕਿਉਂ ਲੋਕ ਭੱਜਦੇ ਆ ਵੀ ਆਪਾਂ ਜਾ ਕੇ ਕੈਪਟਨ ਸਾਹਿਬ ਜੀ ਸੇ ਪ੍ਰੈਸ ਮਨਜੀਤ ਸਿੰਘ ਜਿਹੜਾ ਸਵਾਲ ਤੁਸੀਂ ਚੱਕਦੇ ਪਏ ਹੋ ਹਰਿਆਣਾ ਦੇ ਨਾਲ ਜੇ ਕੰਪੈਰੀਜ਼ਨ ਜੇ ਉਸ ਤਰੀਕੇ ਨਹੀਂ ਹੋ ਪਾ ਰਿਹਾ ਜਿਵੇਂ ਉਹ ਕਹਿ ਰਹੇ ਐਨ ਸੀ ਆਰ ਉਹਨਾਂ ਦੇ ਨਾਲ ਹੈਗਾ ਐਨ ਸੀ ਆਰ ਦੇ ਵਿੱਚ ਉਹ ਆਉਂਦੇ ਆ ਦਿੱਲੀ ਦਾ ਉਹਨਾਂ ਨੂੰ ਫਾਇਦਾ ਹੈਗਾ ਅਸੀਂ ਇਹ ਗੱਲ ਮੰਨ ਕੇ ਚੱਲਦੇ ਹਾਂ ਪ੍ਰੈਸ ਮਨਜੀਤ ਸਿੰਘ ਪਰ ਸਰ ਇਸ ਦੇ ਨਾਲ ਸਵਾਲ ਇਹ ਵੀ ਹੈਗਾ ਪਰ ਕੈਪੀਟਲ ਇਨਕਮ ਦੇ ਵਿੱਚ ਉਹ ਅੱਗੇ ਆ ਸਪੋਰਟਸ ਦੇ ਵਿੱਚ ਉਹ ਅੱਗੇ ਸਾਡੇ ਤੋਂ ਜਾ ਰਹੇ ਆ ਸਾਰਿਆਂ ਦੇ ਵਿੱਚ ਕੱਲੀ ਮੈਂ ਇਹੀ ਗੱਲ ਕਹਿਣ ਲੱਗਾ ਸੀ ਪ੍ਰੈਸ ਮਨਜੀਤ ਸਿੰਘ ਇਹਦੇ ਵਿੱਚ ਕੱਲੀ ਨਾਕਾਮੀ ਹੋਣ ਵਾਲੀ ਸਰਕਾਰ ਨੇ ਤਾਂ ਨਹੀਂ ਨਾ ਪਿਛਲੀਆਂ ਸਰਕਾਰਾਂ ਜਿਹੜੀਆਂ ਹੁਣ ਤੱਕ ਰਹੀਆਂ 20-25 ਸਾਲਾਂ ਦੀਆਂ ਸਾਰਿਆਂ ਦੀਆਂ ਪਾਲਿਸੀਜ਼ ਤੇ ਸਵਾਲ ਖੜੇ ਕਰਨੇ ਚਾਹੀਦੇ ਸਾਨੂੰ। ਮੇਰਾ ਵੀਰ ਮੈਂ ਤੇ ਜਦੋਂ ਗੱਲ ਕਰਦਾ ਮੈਂ ਤੇ ਕੱਲਾ ਕਾਂਗਰਸ ਦਾ ਕਹਿ ਹੀ ਨਹੀਂ ਰਿਹਾ ਮੈਂ ਤੇ ਜਿਹੜੀਆਂ ਵੀ ਰੂਲਿੰਗ ਪਾਰਟੀਆਂ ਇੱਥੇ ਰਹੀਆਂ ਉਹਨਾਂ ਨੇ ਪੰਜਾਬ ਦਾ ਧੂਆਂ ਕੱਢ ਦਿੱਤਾ ਪਰ ਅੱਜ ਵੀ ਕੈਪਟਨ ਸਾਹਿਬ ਦੇਖ ਲਓ ਮੈਂ ਨਹੀਂ ਕਹਿੰਦਾ ਕਿ ਸੁਖਬੀਰ ਬਾਦਲ ਜੀ ਵੀ ਉਸ ਪਾਸੇ ਚੱਲਦੇ ਜਿਹੜੀ ਮੈਂ ਗੱਲ ਕਹਿਣ ਲੱਗਾ ਉਹ ਇਹ ਹੈ ਕਿ ਸਾਨੂੰ ਫਾਇਦਾ ਬਾਰਡਰ ਖਲਾਉਣ ਦਾ ਲਗਾਤਾਰ ਬਹੁਤ ਵੱਡਾ ਫਾਇਦਾ ਹੋ ਸਕਦਾ ਹੁਣ ਵੀ ਸਾਨੂੰ ਅਜੇ ਤੱਕ ਅਸੀਂ ਜਾ ਕੇ ਸੈਂਟਰ ਦੇ ਇਸ਼ਾਰੇ ਦੇ ਉੱਤੇ ਆਪਣਾ ਜਿਹੜਾ ਬਾਰਡਰ ਆ ਪਾਕਿਸਤਾਨ ਨਾਲ ਨਹੀਂ ਖੋਲ੍ਹਣਾ ਚਾਹੁੰਦੇ ਔਰ ਕੈਪਟਨ ਸਾਹਿਬ ਬਾਰ ਬਾਰ ਉਹੋ ਜਿਹੇ ਬਿਆਨ ਦਿੰਦੇ ਆ ਜਿਹਦੇ ਨਾਲ ਸਾਡੀ ਹੋਰ ਉਹਨਾਂ ਨਾਲ ਲੜਾਈ ਝਗੜਾ ਤੇ ਨਫ਼ਰਤ ਰਹੇ। ਲਾਸਟ ਗੱਲ ਮੈਂ ਕਹਿਣੀ ਚਾਹੁੰਦਾ ਬੜੀ ਜ਼ਰੂਰੀ ਹੈ ਬੋਲੋ 53 ਸਰਕਾਰੀ ਪ੍ਰਾਪਰਟੀਆਂ ਈਅਰ ਮਾਰਕ ਹੋ ਗਈਆਂ ਵੇਚਣ ਲਈ ਔਰ ਉਹਦੇ ਚ ਬਹੁਤ ਸਾਰੇ ਸਟੇਡੀਅਮ ਹੈਗੇ ਆ ਚੰਗੇ ਚੰਗੇ ਸਟੇਡੀਅਮ ਹੈਗੇ ਆ ਜਿਹੜੇ ਪ੍ਰਾਈਵੇਟ ਅਦਾਰਿਆਂ ਨੂੰ ਦੇਣੇ ਆ ਇਹ ਦੱਸਣ ਕਿ ਹੁਣ ਆਪਾਂ ਜਿਹੜੀਆਂ ਸਟੇਟ ਦੀਆਂ ਪ੍ਰਾਪਰਟੀਆਂ ਵੇਚ ਵੇਚ ਕੇ ਬਜਟ ਪੂਰਾ ਕਰਾਂਗੇ। ਬਹੁਤ ਵੱਡਾ ਸਵਾਲ ਹੈ ਪ੍ਰੈਸ ਮਨਜੀਤ ਸਿੰਘ ਇਸ ਸਵਾਲ ਨੂੰ ਐਡਰੈਸ ਨਹੀਂ ਕੀਤਾ ਜਾ ਰਿਹਾ ਬਹੁਤ ਵੱਡਾ ਸਵਾਲ ਹੈ। ਮਿਸਟਰ ਧਾਰਨੀ ਕੀ ਕਹਿਣਾ ਚਾਹ ਰਹੇ ਹੋ ਤੁਸੀਂ? ਤੁਹਾਡੀ ਵੀ ਸਰਕਾਰ ਰਹੀ ਹੈ 10 ਸਾਲ ਇਸ ਤੋਂ ਪਹਿਲਾਂ ਸਾਰਿਆਂ ਦੀ ਪਾਲਿਸੀ 'ਤੇ ਸਵਾਲ ਹੈ ਜੇ ਹਰਿਆਣਾ ਅੱਗੇ ਜਾ ਰਿਹਾ ਤਾਂ ਤੁਹਾਨੂੰ ਮੰਨਣਾ ਪਊਗਾ ਤੁਹਾਡੀਆਂ ਪਾਲਿਸੀਜ਼ ਦੇ ਵਿੱਚ ਨਾਕਾਮੀ ਹੈਗੀ ਹੈ ਸਾਰਿਆਂ ਦੀ। ਤੁਸੀਂ ਵੀ ਸਰਕਾਰ ਚਲਾਈ ਹੈ ਮਿਸਟਰ ਧਾਰਨੀ। ਦੇਖੋ ਅੱਜ ਬਿਲਕੁਲ ਇਹ ਹੈਗਾ ਕਿ ਹਰਿਆਣਾ ਅੱਗੇ ਜਾ ਰਿਹਾ ਹੈਗਾ ਇਹ ਕਾਰਨ ਇਹ ਹੈਗਾ ਕਿ ਹਰਿਆਣੇ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਔਰ ਸੈਂਟਰ ਦੀ ਹੈਲਪ ਹੈਗੀ ਹੈ। ਬੋਲੋ ਧਾਰਨੀ ਸਾਹਿਬ ਬੋਲੋ ਤੁਹਾਡੇ ਪੁਰਾਣੇ ਸਾਥੀ ਆ ਜਿਹੜੇ ਲੈ ਕੇ ਆਏ ਸੀ ਪਾਲਿਸੀ ਕਰੋ ਜੀ। ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਦੇ ਟਾਈਮ ਕਿੰਨੇ ਸਟੇਡੀਅਮ ਬਣੇ ਕਿੰਨੇ ਇਨਫਰਾਸਟ੍ਰਕਚਰ ਇਹ ਕ੍ਰੀਏਟ ਕਰੇ ਗਏ ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਦੇ ਟਾਈਮ ਇਸ ਵਾਰ ਚ ਇੱਕ ਵੀ ਸਟੇਡੀਅਮ ਬਣਿਆ ਉਹ ਦੱਸ ਦਿਓ। ਦੂਜੀ ਗੱਲ ਆਪਾਂ ਗੱਲ ਕਰ ਰਹੇ ਸੀ ਇਹ ਆਪਣਾ ਇਹ ਕਹਿੰਦੇ ਕਿ 25 ਕਰੋੜ ਰੁਪਇਆ 5 ਸਾਲ ਦੇ ਵਿੱਚ ਇਹਨਾਂ ਨੂੰ ਆਇਆ ਜਿਹਨਾਂ ਚੋਂ 32 ਕਰੋੜ ਰੁਪਇਆ ਇਹਨਾਂ ਨੇ ਖਰਚ ਤਾ। ਮੈਂ ਇਹਨਾਂ ਦੱਸ ਦੇਣਾ ਚਾਹੁੰਦਾ ਕਿ ਜਿੰਨੇ ਹੁਣ ਖਿਡਾਰੀਆਂ ਨੂੰ ਪੈਸੇ ਦਿੱਤੇ ਹੈਗੇ ਆ ਇਹਨਾਂ ਦਾ ਫੰਡ ਵਿਦਡਰਾ ਕਰਕੇ ਉਹਨਾਂ ਨੂੰ ਦਿੱਤਾ ਗਿਆ ਕਿਸੇ ਬੇਰੁਜ਼ਗਾਰ ਯੂਥ ਨੂੰ ਕੁਛ ਨਹੀਂ ਦਿੱਤਾ ਗਿਆ। ਇੱਕ ਮਿੰਟ ਰੁਕ ਜਾਓ ਆਪਣਾ ਆ ਮੇਰੇ ਕੋਲ ਆਰਟੀਆਈ ਦੇ ਵਿੱਚ ਇਨਫੋਰਮੇਸ਼ਨ ਲਈ ਵੀ ਆ ਆ ਦੇਖ ਲਿਓ ਤੁਸੀਂ ਆਪਣਾ ਜਿਹੜੇ ਇਹ ਅਫਤਾਬ ਜੀ ਜਿਹੜੇ ਹੈਗੇ ਆਪਣੀ ਉਹ ਮਾਰਨ ਦੀ ਕੋਸ਼ਿਸ਼ ਕਰਦੇ ਆ। ਮੈਂ ਪੁੱਛਿਆ ਕਿ ਦਿੱਲੀ ਦੇ ਵਿੱਚ ਪਿਛਲੇ ਜਿਹੜੇ ਹੈਗੇ ਆ 16-17, 17-18, 18-19, 19-20 ਦੇ ਵਿੱਚ ਕਿੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਆ ਦੇਖ ਲਓ ਜੀ
अपने दर्शकों नूं दिखा दो जे क्लोज हो सकता तां देख लियो लो मैं हुण गिण के दिखाउणा जी इन्हां दी 16 17 दे विच स्टेनोग्राफर दीआं 13 पोस्टां इहदा कोड हैगा जी 91/9 दूजा जिहड़ा 41/13 53 पोस्टां ਇਹ ਟੋਟਲ ਜਿਹੜੀਆਂ ਹੈਗੀਆਂ 43 ਤੇ 13 ਇਹ ਕਿੰਨੀਆਂ ਹੋ ਗਈਆਂ ਔਰ ਅਗਲੇ ਸਾਲ ਦੇ ਵਿੱਚ ਸੁਣੋ ਜੀ 17-18 ਦੇ ਵਿੱਚ बंद किया चंगी गल है नहीं कह रहे पर मिस्टर तारनी फिर दिल्ली मॉडल का सवाल खड़ा कर रहे हैं देखो दिल्ली बाहर एक सूबा है इंडिया का जिसे सीएजी की रिपोर्ट है मेरी नहीं जिसकी आमदन हर साल बढ़ी है हर साल दूजी गल रही मैं गल कर रहा सर पंजाब जे दिल्ली हरियाणे को दिल्ली है अपने को चंडीगढ़ है अपने को एडे वे वे इंडस्ट्रियल सेंटर ने ਛੋਟਾ ਹੋਰ ਬ੍ਰੇਕ ਲਵਾਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ ਕੈਪਟਨ ਦੇ ਦਾਅਵਿਆਂ 'ਚ ਕਿੰਨਾ ਦਮ ਹੈਗਾ ਸਵਾਲ ਇਹੀ ਹੈ ਅਤੇ ਸਵਾਲ ਇਹ ਬਹੁਤ ਵੱਡਾ ਹੈ ਇਹ ਦਾਅਵੇ ਪੰਜਾਬ ਨੂੰ ਕਿੰਨੇ ਮਨਜ਼ੂਰ ਹੈਗੇ ਆ ਕਿ ਇਹ ਦਾਅਵੇ ਲੈ ਕੇ ਪੰਜਾਬ ਦੀ ਜਨਤਾ ਦੇ ਕੋਲ 2022 ਚੋਣਾਂ ਦੇ ਲਈ ਜਾਇਆ ਜਾਊਗਾ ਦੱਸਿਆ ਜਾਊਗਾ ਅਸੀਂ ਕਿੰਨੇ ਕੰਮ ਕੀਤੇ ਆ ਜੋ ਇੱਥੇ ਗਿਣਾਏ ਜਾ ਰਹੇ 99-90% ਕੀ ਉਹ ਪੰਜਾਬ ਦੇ ਲੋਕ ਮੰਨ ਲੈਣਗੇ ਕਿ ਤੁਸੀਂ ਇੰਨੇ ਕੰਮ ਕਰਤੇ ਆ ਬਹੁਤ ਸਾਰੇ ਸਵਾਲ ਹੈ ਹਾਲਾਂਕਿ ਜੋ ਸਰਕਾਰ ਦਾ ਜਾਣ ਦਾ ਵੇਲਾ ਆਊਗਾ ਅਗਲੀ ਸਰਕਾਰ ਆਉਣ ਦਾ ਵੇਲਾ ਆਊਗਾ ਉਦੋਂ ਇਹ ਪਰਸੈਂਟੇਜ ਜ਼ਿਆਦਾ ਵੀ ਦੱਸੀ ਜਾਊਗੀ ਅਤੇ ਤੁਹਾਡੇ ਕੋਲੋਂ ਫੈਸਲਾ ਕਰਾਇਆ ਜਾਊਗਾ ਕਿ ਸਰਕਾਰ ਨੇ ਕਿੰਨੇ ਕੰਮ ਕੀਤੇ ਆ ਜਾਂ ਇਹਨਾਂ ਦੋ ਚਿਹਰਿਆਂ ਦੀ ਲੜਾਈ ਦਿਖਾ ਕੇ ਤੁਹਾਡੇ ਤੋਂ ਵੋਟਾਂ ਮੰਗੀਆਂ ਜਾਣਗੀਆਂ ਸਵਾਲ ਇਹੀ ਹੈ ਵਾਪਸ ਆ ਰਿਹਾ 2022 ਦੇ ਦੰਗਲ ਲਈ ਕੈਪਟਨ ਦਾ ਰਿਪੋਰਟ ਕਾਰਡ ਪੰਜਾਬ ਨੂੰ ਕਿੰਨਾ ਮਨਜ਼ੂਰ ਹੈ ਇੱਕ ਦੂਜੇ ਦੇ ਇਲਜ਼ਾਮ ਤਰਾਸ਼ੀਆਂ ਬਹੁਤ ਹੋ ਰਹੀਆਂ ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਮੁੱਦਿਆਂ ਦੀ ਗੱਲ ਕੀਤੀ ਜਾਵੇ ਪ੍ਰਿੰਸ ਕੁਲਰ ਸਾਹਿਬ ਪਹਿਲਾ ਸਵਾਲ ਤੁਹਾਨੂੰ ਇਸ ਸੈਗਮੈਂਟ ਦਾ ਅਤੇ ਅਖੀਰਲਾ ਸਵਾਲ ਵੀ ਹੈ PPA ਸਾਰੇ ਰੱਦ ਨਹੀਂ ਹੋ ਸਕਦੇ ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਕਰ ਦਿੱਤਾ ਇਹ ਨਵਜੋਤ ਸਿੰਘ ਸਿੱਧੂ ਨੂੰ ਸਾਫ਼ ਕੀਤਾ ਪੰਜਾਬ ਦੀ ਜਨਤਾ ਨੂੰ ਸਾਫ਼ ਕੀਤਾ ਕਿ ਤੁਹਾਨੂੰ ਬਿਜਲੀ ਸਸਤੀ ਨਹੀਂ ਮਿਲ ਸਕਦੀ ਪ੍ਰਿੰਸ ਕੁਲਰ ਸਾਹਿਬ ਗੱਲ ਇਹ ਹੈ KP ਜੀ ਪਹਿਲੀ ਤੇ ਤੁਸੀਂ ਜਿਹੜਾ ਟਾਈਟਲ ਰੱਖਿਆ ਮੈਂ ਤੁਹਾਨੂੰ ਇੱਕ ਗੱਲ ਉਹਦਾ ਜਵਾਬ ਦੇਣਾ ਚਾਹੁੰਦਾ ਕਿ ਪੰਜਾਬ ਦੇ ਲੋਕਾਂ ਨੂੰ ਕੈਪਟਨ ਸਾਹਿਬ ਤੇ ਪੰਜਾਬ ਕਾਂਗਰਸ ਤੇ ਪੂਰਾ ਵਿਸ਼ਵਾਸ ਹੈ 22 ਚ ਅਸੀਂ ਕੀਤੇ ਕੰਮਾਂ ਦਾ ਰਿਪੋਰਟ ਕਾਰਡ ਜਨਤਾ ਚ ਲੈ ਕੇ ਜਾਵਾਂਗੇ ਉੱਤੇ ਮੋਹਰ ਲਏਗੀ ਜਨਤਾ ਜਿਵੇਂ ਪਹਿਲਾਂ ਲਈ ਹੈ ਲੋਕ ਸਭਾ ਚ ਜ਼ਿਲ੍ਹਾ ਪਰਿਸ਼ਦ ਚ MC ਚ ਜਿਹੜੀ ਤੁਸੀਂ ਕਈ ਕਿਲੋਂ ਸਾਬਤ ਕੀਤਾ ਉਹ ਸਪੀਸੀ ਸਾਰੇ ਲੋਕਾਂ ਲਈ ਸੀ ਪੰਜਾਬ ਲਈ ਸੀ ਨਵਜੋਤ ਸਿੰਘ ਸਿੱਧੂ ਜੀ ਸਾਡੇ ਪ੍ਰੈਜ਼ੀਡੈਂਟ ਨੇ ਉਹਨਾਂ ਨੂੰ ਵੀ ਸਾਰੀ ਪਤਾ ਵਾ ਜਿਹੜੀ ਗੱਲ ਕਰਦੇ ਆ ਸਾਰੀ ਉਹਨਾਂ ਨੂੰ ਪਤਾ ਹੁੰਦੀ ਹੈ ਸਰਕਾਰ ਜੋ ਕਰ ਰਹੀ ਹੈ ਜਿਹੜੇ ਐਗਰੀਮੈਂਟ ਜਿੱਥੇ ਫਾਲਟੀ PPA ਜੋ ਅਕਾਲੀ ਦਲ BJP ਕਰਕੇ ਗਿਆ ਸੀ ਉੱਥੇ ਜਿੱਥੇ ਰੈਕਟੀਫਿਕੇਸ਼ਨ ਦੀ ਉਹਨਾਂ ਨੇ ਕਹਿਤਾ ਵਾ ਆਰਡਰ ਜਾਰੀ ਹੋ ਗਏ ਨੇ ਵੀ ਉਹਦੇ ਤੇ ਕੰਮ ਚੱਲ ਰਿਹਾ ਵਾ ਜੋ ਇੱਥੇ ਆਪਾਂ ਕਰਾ ਸਕਾਂਗੇ ਉਹ ਜਨਤਾ ਲਈ ਕਰਾਂਗੇ ਬਿਜਲੀ ਸਸਤੀ ਕਰਕੇ ਲਿਆਂਗੇ ਬਿਜਲੀ ਸਸਤੀ ਕਰੋਗੇ ਅਬਾਬ ਗਰੇਵਾਲ PPA ਸਾਰੇ ਰੱਦ ਨਹੀਂ ਹੋ ਸਕਦੇ ਜੇ ਕੈਪਟਨ ਅਮਰਿੰਦਰ ਸਿੰਘ ਨੇ ਸਾਫ਼ ਕਰ ਦਿੱਤਾ ਇਹਦੇ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਰਹਿਣੀ ਚਾਹੀਦੀ ਉਹਨਾਂ ਨੇ ਜਿਹੜੀਆਂ ਲੀਗਲ ਦਿੱਕਤਾਂ ਹੈਗੀਆਂ ਉਹ ਵੀ ਦੱਸ ਦਿੱਤੀਆਂ ਸਰ ਦੇਖੋ ਲੀਗਲ ਦੇਖਣਾ ਅੱਜ ਇੱਕ ਇਨਫਰਾਸਟ੍ਰਕਚਰ ਹੋਣਾ ਚਾਹੀਦਾ ਜਿਹਦੇ ਸਿਰ ਤੇ ਸਰਕਾਰ PPA ਰੱਦ ਕਰੇ ਸਰਕਾਰੀ ਜਿਹੜੇ ਪਲਾਂਟ ਨੇ ਉਹ ਚੱਲਣੇ ਚਾਹੀਦੇ ਸਰਕਾਰ ਕੋਲ ਅਲਟਰਨੇਟਿਵ ਤਾਂ ਹੋਵੇ ਨਾ ਜਦੋਂ ਮੁੜ ਤੋਂ ਹੀ ਸਰਕਾਰੀ ਇਨਫਰਾਸਟ੍ਰਕਚਰ ਖਤਮ ਕਰ ਦਿੱਤਾ ਗਿਆ ਜਦੋਂ ਅਕਾਲੀ ਚੰਗੀ ਤਰ੍ਹਾਂ ਲਬੇੜ ਕੇ ਗਏ ਸੀਗੇ ਸਰਕਾਰੀ ਇਨਫਰਾਸਟ੍ਰਕਚਰ ਉਹਨਾਂ ਨੂੰ ਪਤਾ ਸੀਗਾ ਕਿ ਅਸੀਂ PPA ਇਹੋ ਜਿਹੇ ਜਾਲ ਪੁੱਟ ਚੱਲੇ ਹਾਂ ਕਿ ਕੰਮ ਖਰਾਬ ਹੋਊਗਾ ਹੁਣ ਉਹ ਇਨਫਰਾਸਟ੍ਰਕਚਰ ਨੂੰ ਦੁਬਾਰਾ ਖੜਾ ਕਰਨਾ ਪੈਣਾ ਐਂਡ ਲੀਗਲੀ ਹਰ ਲੜਾਈ ਦਿੱਤੀ
प्लान है ਤੁਸੀਂ ਡੋਮੈਸਟਿਕ ਕਿੰਨਾ ਰੇਟ ਦੋਗੇ ਕਮਰਸ਼ੀਅਲ ਕਿੰਨਾ ਦੋਗੇ ਇੰਡਸਟਰੀ ਨੂੰ ਕਿੰਨਾ ਦੋਗੇ ਦੱਸ ਸਕਦੇ ਹੋ ਕਿੰਨੇ ਰੁਪਏ ਪਰ ਯੂਨਿਟ ਆ ਜਿਹੜੇ ਬਿਜਲੀ ਦੋਗੇ ਪੰਜਾਬ ਨੂੰ ਮੈਂ ਮੁਫਤ ਵਾਲੀ ਬਿਜਲੀ ਤੋਂ ਅੱਗੇ ਦੀ ਗੱਲ ਕਰ ਰਿਹਾ ਮੈਂ ਮੁਫਤ ਵਾਲਾ ਸਵਾਲ ਨਹੀਂ ਕਰ ਰਿਹਾ ਬਾਪ ਜੀ ਬਿਲਕੁਲ ਮੰਨਦਾ ਮੈਂ ਦੇਖੋ ਮੈਂ ਟੈਕਨੀਕਲ ਮੈਂ ਇਹਦੀ ਨੋਹਾ ਨਹੀਂ ਕਿ ਪਰ ਇਹਨਾਂ ਮੈਂ ਆਸ਼ਵਾਸਨ ਦਿੰਦਾ ਜਿੰਨੀ ਬਿਜਲੀ ਇਹ ਜੋ ਰੇਟ ਇਹ ਕਹਿੰਦੇ ਨੇ ਦੋਹੇ ਕਹਿੰਦੇ ਨੇ ਇਹਨਾਂ ਤੋਂ ਸਸਤੀ ਬਿਜਲੀ ਤੇ ਨੂੰ ਵਧੀਆ ਸਪਲਾਈ ਦੇ ਕੇ ਦਿਖਾਵਾਂਗੇ ਇਹ ਮੈਂ ਆਸ਼ਵਾਸਨ ਦੇ ਸਕਦਾ ਠੀਕ ਠੀਕ ਹੈ ਤਾਰਨੀ ਸਾਹਿਬ ਤੁਸੀਂ ਬੜੇ ਖੁਸ਼ ਹੁੰਦੇ ਆ ਪੀਪੀਏ ਸਾਰੇ ਰੱਦ ਨਹੀਂ ਹੋ ਸਕਦੇ ਕੈਪਟਨ ਸਾਹਿਬ ਨੇ ਬਿਆਨ ਦਿੱਤਾ ਤੇ ਤਾਰਨੀ ਸਾਹਿਬ ਤੁਸੀਂ ਵੈਲਕਮ ਕਰਦੇ ਹੋ ਕੈਪਟਨ ਸਾਹਿਬ ਦੇ ਇਸ ਬਿਆਨ ਦਾ ਅਸੀਂ ਬਿਲਕੁਲ ਨਹੀਂ ਅਸੀਂ ਦੇਖੋ ਜਦੋਂ ਪੰਜਾਬ ਦੀ ਲੋੜ ਸੀ ਅਸੀਂ ਉਸ ਟਾਈਮ ਦੇ ਉੱਤੇ ਸਮਝੌਤੇ ਕੀਤੇ ਔਰ ਉਹ ਸਮਝੌਤੇ ਜੋ ਦਿੱਲੀ ਦੇ ਵਿੱਚ ਜਿਹੜੇ ਮਨਮੋਹਨ ਸਿੰਘ ਦੀ ਕਮੇਟੀ ਨੇ ਬਣਾਏ ਹੋਏ ਸੀ ਉਸ ਦੇ ਮੁਤਾਬਕ ਬਾਕੀ ਸਟੇਟਾਂ ਦੇ ਵਿੱਚ ਵੀ ਹੋਏ ਉਹਨਾਂ ਨਾਲ ਸਸਤੇ ਅਸੀਂ ਸਮਝੌਤੇ ਕੀਤੇ ਰਹਿ ਗਈ ਗੱਲ ਮੈਂ ਆ ਤੁਹਾਡੇ ਸਾਹਮਣੇ ਇੱਕ ਮੋਰ ਪੰਖ ਬਣਾ ਕੇ ਬੈਠਾ ਮੈਨੂੰ ਅਹਿਬਾਬ ਸਿੰਘ ਗਰੇਵਾਲ ਸਾਹਿਬ ਇਹ ਦੱਸਣ ਕਿ ਕਿਹੜਾ ਵਾਸਤਾ ਖੋਲਾਂ ਇਹਨਾਂ ਦੀ ਬਿਜਲੀ ਵਾਲਾ ਖੋਲਾਂ दिल्ली ते डिबेट नहीं हैगी कृपा करके पंजाब ते रहो सर तारनी साहब मैं तो सवाल तुहानू कर रहा एक मिनट सर सुन तो लो ना तारनी साहब सुन लो ना सर सुन लो तारनी साहब कैप्टन साहब कहिंदे पीपीए सारे रद्द नहीं हो सकते अकाली दल की गल सही साबित होगी अकाली दल वेलकम करे ताड़ियां मारे अकाली दल सारे हिंदुस्तान नालों सब तो घट रेट दे उते बिजली दे समझौते साडे हैगे आ हुण जे टैक्स ला ला के 35 रुपए दा पेट्रोल जे एक मिनट खुल्लर साहब एक मिनट तारी साहब अकाली दल डिमांड करता है कि पीपीए विच जो भी कमियां पेशियां हैगियां विधानसभा इजलास सद के उन्हां दूर किया जाए अकाली दल डिमांड करता है तारी साहब समझौते है जेडे पंजाब दे लोकां नू दुखी कर रहे हैं मैं समझौते की गल कर रहा प्रसम अजीत सिंह मैं बिजली की गल नहीं कर रहा बोलो ਨਹੀਂ ਨਹੀਂ ਸਮਝੌਤੇ ਤੇ ਹੁਣ ਦੇਖੋ ਅਸਲੀਅਤ ਇਹ ਆ ਕਿ ਮੇਰੇ ਮੂੰਹ ਹੁਣ ਤੁਸੀਂ ਨਾ ਘਵਾਓ ਕਦੀ ਵੀ ਜਦੋਂ ਇਹੋ ਜਿਹੇ ਸਮਝੌਤੇ ਹੁੰਦੇ ਆ ਤਾਂ ਉਹਦੇ ਅੰਡਰ ਹੈਂਡ ਡੀਲਿੰਗਸ ਹੁੰਦੀਆਂ ਆ ਉਹ ਕਿੱਥੇ ਜਾਂਦੀਆਂ ਪ੍ਰਾਈਵੇਟ ਬੰਦੇ ਬਹੁਤ ਚੁਸਤ ਚਲਾਕ ਹੈਗੇ ਆ ਉਹ ਸਾਰੀਆਂ ਪਾਰਟੀਆਂ ਕਰਦੀਆਂ ਔਰ ਕੇਂਦਰ ਦੇ ਵਿੱਚ ਬੀਜੇਪੀ ਸਭ ਤੋਂ ਵੱਡਾ ਥੋਕ ਦੇ ਪਾ ਕਰਦੀ ਉਹ ਆਲ ਇੰਡੀਆ ਲੈਵਲ ਤੇ ਕਰਦੀ ਆ ਜਦੋਂ ਇਹ ਗੱਲ ਚੱਲ ਰਹੀ ਹੈ ਕਿ ਰੱਦ ਨਹੀਂ ਹੋ ਸਕਦੇ ਆ ਹੁਣ ਵਾਲੇ ਵੀ ਅਤੁਲ ਨੰਦਾ ਤੇ ਹੋਰ ਵਗੈਰਾ ਜਦੋਂ ਕੇਸ ਬਾਰ ਬਾਰ ਹਾਰਦੇ ਆ ਇਹ ਨਹੀਂ ਹੈ ਕਿ ਇਹਨਾਂ ਨੂੰ ਕਾਨੂੰਨ ਨਹੀਂ ਆਉਂਦਾ ਬਸ ਹਾਰਨਾ ਚਾਹੁੰਦੇ ਤੇ ਹਾਰ ਜਾਂਦੇ ਆ ਉਹਦਾ ਬਦਲਣ ਦਾ ਕਿੰਨਾ ਵਾਰ ਨਵਜੋਤ ਸਿੱਧੂ ਤੇ ਹੋਰਨਾਂ ਪਾਰਟੀਆਂ ਨੇ ਕਿਹਾ ਕਿ ਉਹਨਾਂ ਨੂੰ ਪਲੀਜ਼ ਬਦਲ ਦਿਓ ਪਤਾ ਨਹੀਂ ਕਿਹੜਾ ਉਹਨਾਂ ਦੇ ਉੱਤੇ ਕੋਈ ਖਾਸ ਜਾਦੂ ਪਾਇਆ ਆ ਕੈਪਟਨ ਸਾਹਿਬ ਦੇ ਉਹਨਾਂ ਨੂੰ ਪਰਾਂ ਨਹੀਂ ਕਰਦੇ ਔਰ ਮੈਂ ਇੱਕ ਗੱਲ ਕਹਿ ਦਿਆਂ ਕਿ ਇਹ ਪੀਪੀਏ ਬਦਲਨੇ ਨਹੀਂ ਆ ਹੁਣ ਤੇ ਸਾਫ਼ ਗੱਲ ਆ ਗਈ ਪਰ ਇਹ ਗੱਲ ਜ਼ਰੂਰ ਹੈ ਕਿ ਜੇ ਇੱਕ ਵਾਰੀ ਆਉਂਦਾ ਉੱਥੇ ਤੋਂ ਤੇ ਪਸੂੜੀ ਬਹੁਤ ਵੱਡੀ ਅਸੈਂਬਲੀ ਚ ਪਾਊਗੀ ਨਾਲੇ ਪਤਾ ਲੱਗ ਜੂਗਾ ਕਿ ਅਕਾਲੀ ਦਲ ਦੀ ਪੋਜੀਸ਼ਨ ਕੀ ਆ ਆਮ ਆਦਮੀ ਪਾਰਟੀ ਦਾ ਤੇ ਠੀਕ ਹੈ ਰੱਦ ਵੱਲ ਰਹੂਗੀ ਕਿਉਂਕਿ ਕਿਤੇ ਨਾ ਕਿਤੇ ਜਦੋਂ ਇਹ ਸਮਝੌਤੇ ਪਿਛਲੀ ਵਾਰੀ ਹੋਏ ਆ ਅਕਾਲੀ ਦਲ ਵੱਲੋਂ ਔਰ ਹੁਣ ਇਹਨਾਂ ਤੋਂ ਕੰਨੀ ਕਤਰਾ ਰਹੇ ਆ ਉਹਨਾਂ ਨੂੰ ਰੱਦ ਕਰਨ ਦੀ ਕਾਂਗਰਸ ਵਾਲੇ ਤਾਂ ਕੁਛ ਨਾ ਕੁਛ ਤੇ ਦਾਲ ਚ ਕਾਲਾ ਹੈ ਲੋਕ ਸਾਰੇ ਸਮਝਦੇ ਚਲੋ ਬਹੁਤ ਧੰਨਵਾਦ ਰਸਮਜੀਤ ਸਿੰਘ ਤੁਹਾਡਾ ਤਾਰੀ ਸਾਹਿਬ ਤੁਹਾਡਾ ਬਹੁਤ ਧੰਨਵਾਦ ਪ੍ਰਿੰਸ ਖੁੱਲਾ ਤੁਹਾਡਾ ਬਹੁਤ ਧੰਨਵਾਦ ਅਹਿਬਾਬ ਸਿੰਘ ਗਰੇਵਾਲ ਤੁਹਾਡਾ ਬਹੁਤ ਧੰਨਵਾਦ
असी इशू की गल की है, दावे की गल की है, कैप्टन के दावे कि दम है, ये सवाल थोड़े अगे इसलिए रखे है क्योंकि तुहानू समझ आ जाए कि पंजाब के मुद्दे किहड़े हैगे है, जो तुहानू मुद्दे दिखाए किहड़े जा रहे हैं, तुहानू ये समझाउण की असी कोशिश करते हैं वार बार, तुसीं बहुत समझदार हो, सिर्फ इसलिए वार बार तुहानू याद करा रहे हैं कि जो तुसीं वोटां पाणियां तो इन्हां दावियां ते गौर करियो कि किन्ने दावे तुहाडे तक जमीन तक पहुँचे है, फिर ये सोच समझ के वोट पाइयो, एवें अखां मीच के वोट ना पा दियो क्योंकि तुहानू दिखाया कुछ होर जाऊगा, अंदर कुछ होर होगा, इसलिए वार बार डिबेट करदा ते करदा रहूगा। बहुत धन्यवाद।